ਸਾਢੇ ਸਾਢੇ ਪਰਸਾਂ ਦੇ ਨਾਲ ਜੁੜੇ ਹੋਏ ਆ ਕੋਈ ਗੋਲ ਅਜੇ ਤੱਕ ਨਹੀਂ ਹੋਇਆ ਦੋ ਕਮਾਲ ਦੀ ਕੈਨੇਡੀਅਨ ਟੀਮਾਂ ਵਿਚਾਲੇ ਆਲੇ ਪਾਸੇ ਮੌਕਾ ਦੇ ਕਰਕੇ ਗੋਲ ਨੋਆ ਜੂਲਸਨ ਐਕਸਿਬਰ ਵੈਨਕੂਵਰ ਕਨਕਸ ਤੇ ਆ ਹੈਗਾ ਜੂਲਸਨ ਦਾ ਪਹਿਲਾ ਗੋਲ ਵੈਨਕੂਵਰ ਕਨਕਸ ਦੇ ਨਾਲ 19 ਸਕਿੰਟਾਂ ਦੇ ਵਿੱਚ ਵੈਨਕੂਵਰ ਕਨਕ ਸਕੋਰਬੋਰਡ ਦੇ ਸ਼ਾਮਲ ਨੋਆ ਜੂਲਸਨ ਇੱਥੇ ਆ ਗਿਆ ਸੀ ਕਾਨਰ ਗਾਰਲੈਂਡ ਨੈਟ ਵੱਲੋਂ ਨੇ ਪੱਕ ਭੇਜ ਦਿੱਤਾ ਰੀਬਾਉਂਡ ਕਾਨਰ ਹੈਲਬਕ ਤੋਂ ਚੰਗੀ ਤਰ੍ਹਾਂ ਲੱਭਿਆ ਨਹੀਂ ਤੇ ਜੂਲਸਨ ਨੈਟ ਨੂੰ ਕਰੈਸ਼ ਕਰ ਦਿੱਤਾ ਕਰਕੇ ਕਰ ਦਿੱਤਾ ਗੋਲ ਲੱਗਦਾ ਸੀਗਾ ਕਿ ਐਡਮ ਲਾਰੀ ਦੇ ਸਕੇਟਾਂ ਵਿੱਚ ਪੱਕ ਗੁਆਚ ਗਿਆ ਸੀ ਕਾਨਰ ਹੈਲਬਕ ਤੋਂ ਚੰਗੀ ਤਰ੍ਹਾਂ ਲੱਭ ਨਹੀਂ ਹੋਇਆ ਐਨ ਖਰਾ ਸੀ ਨੈਟ ਦੇ ਸਾਹਮਣੇ ਅਤੇ ਨੋਆ ਜੂਲਸਨ ਸਰੀ ਬੀ ਸੀ ਦਾ ਜੰਪ ਆਲ ਤਰ ਗਿਆ ਆਪਣਾ ਪਹਿਲਾ ਗੋਲ ਵੈਨਕੂਵਰ ਕਨਕਸ ਦੇ ਵਰਦੀ ਦੇ ਵਿੱਚ 1-0 ਵੈਨਕੂਵਰ